الرحمن الرحیم قل هو الله احد الله الصمد لم يلد ولم يولد ولم يكن له كفوا احد بسم الله الرحمن الرحیم صل علی محمد آل محمد واجل فرج آل محمد باوازی بلند صلوا اچھی صلوات پڑھائے بابا تھوڑا جی بابا آواز کھولو بلا ہی تکلیف کرو صلوات پڑھو عظیم عبادت صلوات اچھی آواز نال پڑھ دیو دعائے وارث کائنات پر اٹھو قبول فرماؤ بانیان دا پر خلوص ہے تمام بارما بادشاہ اپنی بارگاہ وچ قبول فرماؤ مومن مومنات جو بیمار ان مالک شفا دے مرحومین دے اللہ پاک درجات بلند فرماؤ بادشاہ دا ظہور ہوئے بی بی دا گھر وسے تواریاں ساری اکھیں دیکھیں صلوات پڑھائے چا بابا سن بیٹھ سفر دا چند چڑھ پائے میری سین ڈٹھائے وچ شام سن بیٹھ سفر دا چند چڑھ پائے میری سین ڈٹھائے وچ شام فرما گئے نمر دی کہ دین چند سیدا دو نیتے چند ہاتھ پیغام ہے رو رو کیا دی بیٹھی نا رنج تھی میں رہی ہوں تھی ردھی میں بھی تکمیل اسلام ہے اس ہس بول وعدہ تیرے چہلم تے کریں فکر نہ ویر امام ہے اس ہس بول وعدہ تیرے چہلم تے کریں فکر نہ ویر امام ہے ہائی سفر دی چھ سات ٹری شام بچوں ملی رخصت جاں اجڑی کوں بن بھیر دا وستا شہر دیکھا ہائی تاں بطول دی دھی کوں سیداؤں قسم خدا کر ختم منازل لا پہنچی سفر دی وی کوں آ ڈٹھن نقش مزاراں دے نہیں ملے ویر جڑی چار سفر پیشی لے زیور رتھے نس بسم اللہ کرم بھائی میں آکے چار سفر پیشی لے زیور رتھے نس دوری اپنی مرضی نال دمشق رہیے مجلس کرائیے سماتم کی تس ادن ڈھیر ساری مستور آئی ہیں میری سین کو مکان دے ہون آخری خطاب جڑا کی تس نا شام دیا وسطیاں دے پاس لے کے دیے سال تارے شہر چ رہ گئی ہوں ہن میں بلی بہنی ہوں پھر آئی ہم تو سمجھا استقبال کی تائی امل رش بہوں آئی بی بی اجی کہیں دی حسرت ہوئے تو میں ہونی حاضر ہوں بابا ست سفر شام جو ٹری معصوما دی قبر دا سلام کر کے پاسے کربلا دے ٹر پئی بھین غریب حسین دی تھوڑا جیا میرا پھیر غرض آسی ویر حسین دا چہلم سیداں دعا پیا منگدا شالا بھینی دے بھرا بے موسم نمرن موسن شاہ جی بھیرا مر ویندے راندن چالی چالی دین تین بھینی ساورے گھر نہیں ویندے رشتہ دار اکسن گھر وال جو لکسی کیمی ونیا چہلوم نہیں مکا چہلوم اندن چالی دین دے اندر میری سین منائے سال با تو چپ کر گا دیر حق بندائی کچھ یہاں بھائی مجبوری کے لیا یلی دی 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 بابا جدہ پہلا چہلوم بھائی ستمی پیشی ایسا واہ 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 بسم اللہ کرا پہلا چہلم بھین دی ستویں پیسی سیدو وی سفر دیگر ڈھل گئی موری ماما لی جو حق علی سجاد جی اما آج کیڑا دی ہیں اما آج وی سفر ہے بی بی آدھی آج میرے بھرا دا دوجہ چہلوں میں جی اما چہلوں میں بی بی ادی کربلا کتنا دور ہے اما پنج منزلہ بی بی ادی چوکھے دین لگسن کربلا تھیں غریب ادے کم از کم ترے دین بی بی ادی میں ہون وجنائی تھوڑا یار کھول آواز اصل کرے مجھ میں میں
ਹੁਣ ਵਜਣਾ ਹੈ। ਗਰੀਬਾਂ ਦੇ ਅੰਮਾ ਵਜਾ ਬੀਬੀ ਆਦੀ ਚੇਲਮ ਕਰਨਾ, ਦੂਜਾ ਥੱਕ ਪਈਆਂ ਸਮਝ ਗਏ ਮਾਲ ਦੇ ਪਾਸੇ ਦੇਖ ਕਦੇ ਵੰਡ ਸਕਦੀ ਆਪਣੇ ਅਖਤਿਆਰਾ ਤਜ਼ਮਾ। ਬੀਬੀ ਆਦੀ ਨਹੀਂ ਮਹਾਰੀ ਤੁਸਾਂ ਪਿਓ ਪੁੱਤਰ ਦੁਹਾ ਮੰਗੋ, ਇਵੇਂ ਦੀਗੀ ਰਹੋ ਮੈਂ ਕਰਬਲਾ ਹੂੰ। ਅਮਾ ਦੁਆ ਤੁਸਾਂ ਜ ਮੰਗੋ ਅਸਾਂ ਮੀਨ ਚਾਹਦੇ ਹਾਂ, ਦੀਗੇ ਰਹੋ ਸੀ ਤੁਸਾਂ ਕਰਬਲਾ ਹੋ ਸੋ। ਫੁੱਫੀ ਫਤਰੀ ਜੀ ਦੀ ਸਹਿਦਾ ਹੋਈ ਆ ਗੁਫ਼ਤਗੂ ਆਈ, ਥੋੜਾ ਬਲਾ ਪਰਾਂ ਫੇਰ ਕੇ ਖੋਲ ਵਿਸਲ ਲੈਂਦਾ। ਇੱਕ ਮੋਮੇ ਨੇ ਅਜ਼ਦਾਰ ਏ ਖੇਤੀ ਦੇ ਬੰਨੇ ਤੇ ਖੜਾ ਹੈ, ਬੇਲਚੇ ਦੀ ਟੇਕ ਲਗਾ ਖੜਾ ਹੈ, ਨਾ ਜਾਂਦਾ ਜਾਫਰ ਲਿਖਣ ਨੇ ਤਰਾਏ ਮਾਮਲਾ ਦੇ ਦੀਦ ਪਈ ਇਸ ਬੇਲਚਾ ਸੱਟਾ ਸਾਸਮਾਨ ਦੇ ਪਾਸੇ ਦੇਖਿਆ ਦੇ ਬੇਨਿਆਸ ਜੋ ਹੈ ਹਰ ਕੋਈ ਵਤਨਾ ਤੇ ਵੱਲਾ ਵਹਿੰਦਾ, ਕੋਈ ਉਹ ਨਹੀਂ ਹੋ ਸੀ ਮੇਰੇ ਕੰਨ ਸੁਣ ਸੁਣ ਬੀਬੀ ਵੱਲ ਗਈ ਹੈ, ਮੇਰੀ ਸਹਿਣ ਦੇ ਕੰਨਾਂ ਤੇ ਮੋਮਨ ਹੋਇਆ ਆਵਾਜ਼ ਆਈਏ ਆਦੀ ਮਹਾਰੀ ਦੁਆ ਵਤ ਮੰਗੇ ਪਹਿਲੀ ਮੰਜ਼ਲ ਤੇ ਮੈਂ ਕੋ ਫੇਰਾ ਦਾ ਮੁਖਾਣੀ ਲੱਭ ਪਈ ਆਈ ਵਾਨੀ ਕੋ ਸਾਡਾ ਇੱਕ ਦੁਆਈ ਕੀਤੀ ਵੰਨਾ ਤੇ ਕੋ ਦੱਸੀ ਵੰਨਾ ਜੋ ਮੈਂ ਵੱਲੀ ਰਹਿੰਦੀਆਂ ਬਿਸਮਿਲਾ ਕਰਾਈ ਭਾਈ। ਬਾਦਸ਼ਾਹ ਨੇੜੇ ਆਣ ਸਲਾਮ ਵਲਾਇਆ ਨਹੀਂ, ਸਲਾਮ ਦਾ ਜਵਾਬ ਦਿੱਤਾ ਅੱਖੀ ਚੋ ਖੂਨ ਡਿੱਠਸ, ਆਦੇ ਮੁਸਾਫਿਰ ਆਏ ਰਾਤ ਕਿੱਥੇ ਰੁਨਾ ਗਰੀਬ ਆਦੇ ਸ਼ਾਮ ਸਜਣ ਮਰਾਈ ਵਧਾ ਗਰੀਬ ਆਦੇ ਕੋਈ ਹਿੱਕ ਮਰਾਈ ਵਧਾ ਮੇਰੇ ਤਾਂ ਹਿੱਕੇ ਰਹੀਆਂ 74 ਟੁਰ ਗਏ ਹਾਏ ਮੇਰੋ ਕਿਵੇਂ ਆਏ ਸਹੀ ਤਾਂ ਅੱਲਾ ਜਾਣੇ ਤੈਂ ਕੋਈ ਗੱਲ ਕੀਤੀ ਏ ਮੇਰੇ ਮਾਮਰ ਰੁ ਕਹੇ ਨਹੀਂ ਮੇਰੇ ਪਰਦਾਦਾਰ ਰੁਆਏ ਨਹੀਂ ਮੇਰੀ ਫੁੱਫੀ ਸਡੇਂਦੀ ਆਈ ਸ਼ਰੀਫਾਂ ਅੱਖੀ ਤੇ ਮਾਮਾ ਚ ਦਿੱਤਸ ਮੇਰੇ ਇਮਾਮ ਦੇ ਹੱਥ ਚ ਹੱਥ ਦੇ ਕੇ ਟੁਰ ਪੀਏ ਆਲਮ ਅਬਾਸ ਆਵਨ ਜਿਵੇਂ ਆਓ ਬਾਦਸ਼ਾਹ ਇਮਾਮ ਹੁਸੈਨ ਦਾ ਬਹੁਤ ਬੜਾ ਜ਼ਾਕਿਰ ਜਿਵੇਂ ਆਲਮ ਅਬਾਸ ਪੜਸੀ ਮੇਰੇ ਬਾਅਦ ਹਰ ਲਿਹਾਜ਼ ਨਾਲ ਤੋਂ ਖੁਸ਼ ਕਰੇ ਸੀ ਤੁਹਾਡੀ ਤਵੱਜੋ ਮੈਡੋ ਹੈ ਬਾਬਾ ਹੁਣ ਅੱਖੀ ਤੇ ਸਹਿਦੋ ਮਾਮਾ ਦੇਖ ਕੇ ਟੁਰਦਾ ਆਉਂਦਾ ਪੁੱਛਦਾ ਆਉਂਦਾ ਤੂੰ ਮੁਸਾਫਿਰ ਦਿਸਦਾ ਗਰੀਬ ਆਦੇ ਦੂ ਸਾਲਾਂ ਦਾ ਦੁੱਖਾ ਮਲੂਮ ਥੀਂਦਾ ਸਹੀ ਦਾ ਅੱਲਾ ਦੀ ਕਹਿਣਾ ਤਾਂ ਕੋਈ ਦੁੱਖ ਨਹੀਂ ਜਿਹੜਾ ਮਹਿਲੇ ਤੇ ਨਾ ਆਇਆ ਹੋਵੇ ਆਓ ਫੁੱਫੀ ਪਾਕ ਦੇ ਮਹਮਲ ਦੇ ਕਰੀਬ ਗਿਨਾ ਅੰਮਾ ਹੁਸੈਨ ਦਾ ਆਜ਼ਾਦ ਹਾਰ ਆ ਗਈ ਬੀਬੀ ਆਦੀ ਕੋ ਮੇਰੇ ਮਹਮਲ ਦੇ ਹੇਠ ਗਿਨਾ ਸੈਦੋ ਅੱਖੀ ਤੇ ਮਾਮਾ ਆਈ ਬਲਾ ਅੱਖੀ ਦੇ ਦੋਵੇਂ ਹੱਥ ਸਾ ਦਿੱਤੇ ਨੇ ਮਾਮਲ ਤੋਂ ਕੰਢ ਕਰਕੇ ਆਦਾ ਖੜੇ ਬੀਬੀ ਮੰਗੋ ਕੇ ਮੰਗਦੇ ਵੇ ਆਦੀ ਮੰਗਣ ਵਾਲੀ ਨਾ ਤਾ ਕਰਨ ਵਾਲੀ ਵਾ ਗੱਲ ਵੱਤ ਕਰ ਜਿਹੜੀ ਖੇਤੀ ਦੇ ਬੰਨੇ ਤੇ ਖੜ ਕੇ ਕਰੇ ਨਾ ਆਵੇ ਅਦੇ ਬੀਬੀ ਅੱਲਾ ਜਾਣੇ ਤੁਸਾਂ ਕੌਣ ਵੇ ਸਾਡਾ ਇੱਕ ਇਮਾਮ ਆਈ ਜਿਹਦਾ ਨਾਂ ਆਈ ਬਾਦਸ਼ਾਹ ਹੁਸੈਨ ਇਕਾਇਠ ਜਰੀ ਦਾ ਮੁਹਰਮ ਜੁੰਮੇ ਦਾ ਨਹੀਂ ਕਰਬਲਾ ਦਾ ਲੱਖੋ ਦਾ ਸਹਰਾ 70 ਕਦਮ ਤੇ ਭੇਣੀਆਂ ਨੇ 70 ਕਦਮਾਂ ਤੇ ਧੀ ਖੜੀ ਰਹਿੰਦੀ ਆਈ ਲੋਕਾਂ ਸਾਡੇ ਪੀਰ ਕੋ ਬੇ ਜੁਰਮ ਖਤਾ ਪੁੱਠੇ ਬੀਬੀ ਉਹਦੀ ਇੱਕ ਭੇਣ ਆਈ ਜਿਹੜੀ ਪਰਦਾਦਾਰ ਬਹੁ ਵੱਡੀ ਏ ਉਹ ਗੁਸੇ ਵਰ ਪਵਾ ਕੇ ਸਾਰੇ ਪੀਰ ਦੇ ਕਾਤਿਲ ਸ਼ਾਮ ਗਿਣ ਗਏ ਸਾਲ ਥੀ ਗਏ ਕੋਈ ਖੈਰ ਦੀ ਖਬਰ ਨਹੀਂ ਆਈ ਬੀਬੀ ਇਹ ਜਿਹੜਾ ਮੈਂ ਬੇਲਚਾ ਚਾ ਕੇ ਬੰਨੇ ਤੇ ਖੜਾ ਏ ਜ਼ਮੀਨ ਹੀ ਮੇਰੀ ਨਹੀਂ ਮੇਰਾ ਸ਼ੋਭਾ ਖੇਤੀਬਾੜੀ ਨਹੀਂ ਬੀਬੀ ਆਦੀ ਵਾ ਤਾਂ ਬੇਲਚਾ ਕਿਉਂ ਚਾਈ ਖੜਾ ਠੱਡਾ ਸਾਹ ਭਰ ਕੇ ਤੇ ਘਰਾਂ 'ਚ ਸਾਕੋ ਪੀਰ ਦੇ ਕਾਤਿਲ ਰੋਵਣ ਨਹੀਂ ਦਿੰਦੇ ਖੁਸ਼ ਨਸੀਬ ਏ ਰੋਂਦਾ ਬੈਠੇ ਬਾਬਾ ਘਰਾਂ ਦੇ ਵਿੱਚ ਸਭ ਪੀਰ ਦੇ ਕਾਤਿਲ ਰੋਵਣ ਨਹੀਂ ਦਿੰਦੇ ਬੀਬੀ ਇਹ ਬਿਲ ਚ ਜਾਂਦਾ ਬੰਨੇ ਤੇ ਆਖੜਦਾ ਲੋਕ ਸਮਝਦੇ ਨੇ ਜ਼ਮੀਨਦਾਰ ਏ ਖੇਤੀਬਾੜੀ ਵਧਾ ਕਰਦੇ ਦਰ ਹਕੀਕਤ ਰੋਂਦਾ ਹਾਂ ਬੀਬੀ ਦੀ ਲੁੱਟੀ ਹੋਈ ਛਾਤਰ ਕੋ ਅਦੇ ਬੀਬੀ ਮੈਂ ਸਹਿਣ ਦੇ ਬੁਰਕੇ ਕੋ ਰੋਂਦਾ ਖੜਾਵੀ ਤੁਹਾਡੇ ਮਾਮਲਾ ਤੇ ਮੇਰੀ ਦੀਦ ਪੈ ਗਈ ਏ ਮੈਂ ਕੋ ਸਹਿਣ ਯਾਦ ਆ ਗਈ ਏ ਮੈਂ ਅੱਲਾ ਦੇ ਦਰਬਾਰ ਚ ਹੁਜ ਦੇ ਜਿਹੜੇ ਲਈ ਖੜਾ ਮੈਂ ਆਖੇ ਹਰ ਕੋਈ ਤਾਂ ਵੱਲਾ ਵਹਿੰਦਾ ਕੋਈ ਉਹ ਨਹੀਂ ਉਹ ਸੀ ਮੇਰੇ ਕੰਨ ਸੁਣ ਸੁਣ ਜੋ ਬੀਬੀ ਵੱਲ ਗਈ ਏ ਤੂੰ ਚੁੱਪ ਕਰ ਗਏ ਮੇਰੀ ਸਹਿਣ ਦਾ ਮੱਥਾ ਮਾਮਲ ਤੇ ਆ ਲਗਿਆ ਦੀ ਜ਼ਿੰਦਗੀ ਦਾ ਰਾਜ਼ ਹੋ ਗਈ ਮੈਂ ਵੱਲੀ ਵਹਿੰਦੀ ਆ ਵਾਹ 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 ਚਲੋ ਇਹ ਸੋਹਣੇ ਰੋ ਪੈਣ ਸਾਇਦਾਂ ਅੱਖੀ ਤੇ ਹੱਥ ਦਿੱਤੀ ਖੜਾ ਹੀ ਨਾ ਸਰ ਝੁਕਾ ਕਹਦਾ ਬੀਬੀ ਮੈਂ ਸੁਣਿਆ ਜਦੋਂ ਤੂੰ ਇੱਥੋਂ ਗੁਜ਼ਰੀ ਹੈ ਤਾਂ ਤੇਰੇ ਕੋਲ ਬਿਤਾਲੀ ਮਹਮਲ ਆਈ ਹੁਣ ਇਤਰਾ ਹੈ ਨਾ ਬੀਬੀ ਆਦੀ ਜ਼ਿੰਦਗੀ ਹੋਈ ਪੂਰੀ ਹੋ ਕੁਝ ਬਚ ਗਈ ਸਦਕੇ ਤੀ ਅੱਛਾ ਸਹਿਣ ਸ਼ੁਕਰ ਹੈ ਹੁਣ ਤਾਂ ਕੈਦਾਂ ਛੁੱਟ ਗਈਆਂ ਨਹੀਂ ਜ਼ੇਵਰ ਲਹਿ ਗਏ ਨਹੀਂ ਬੀਬੀ ਆਦੀ ਜ਼ਿੰਦਗੀ ਹੋਈ ਕੈਦ ਤਾਂ ਛੁੱਟਦੀ ਹੈ ਜੀਂਦਿਆਂ ਦੀ
ਮੈਂ ਡਾਹਵੀ ਦੀ ਮਰ ਗਈ ਹਾਂ, ਵੀਰ ਗਰੀਬ ਦੀ ਉਲਫਤ ਹਾਈ ਬਿਨ ਚਾਦਰ ਰੁਲਦੀ ਰਹੀ ਹਾਂ, ਭਰੋ ਕਿਆ ਦੀ ਮੈਂ ਕੋ ਖਾ ਗਿਆ ਦੁੱਖ ਭਰ ਜਾਈਆਂ ਦਾ ਵਨ ਪੇਸ਼ ਕਚਹਿਰੀ ਥਈਆਂ, 5 ਲੱਖ ਬਦਮਾਸ਼ ਦੇ ਮਜਮੇ ਵਿੱਚ ਇੱਕ ਚਾਦਰ ਮੰਗਦੀ ਪਿਓ ਪੁੱਤਰਾਂ ਬਾਬਾ ਦੁਆ ਮੰਗੀ ਹੁਸੈਨ ਸ਼ਾਹ ਜੀ 4 ਕਦਮ ਉੱਠਾਂ ਚਾਹੇ ਫੁੱਫੀ ਅੰਮਾ ਕਰ ਭਲਾ ਆ ਗਏ ਇਹ ਜਿਹੜੇ ਸਵਾਰ ਬੈਠੇ ਨਾ ਅਲਤਾਫ ਹੋਣਾ ਕਾਫੀ ਬੈਠੇ ਹੁਸਨ ਜਿਹਨਾਂ ਹੁਣ ਮੰਨਣਾ ਹੈ ਜਾਗੇ ਥੀ ਹਨ ਸ਼ਾਲਾ ਸਵਾਰੀਆਂ ਨਸੀਬ ਹੋਮਨੇ ਇਹ ਹਾਲਤ ਮਹਿਸੂਸ ਕਰੇ ਸੁੱਜ ਮੈਂ ਕਿ ਆਖ ਹੈ 4 ਕਦਮ ਉੱਠਾਂ ਚਾਹੇ ਹੱਕਣ ਮਾਰ ਕੇ ਦੇ ਅੰਮਾ ਕਰ ਭਲਾ ਆ ਗਈ ਹੈ ਅਕਸਰ ਕੂਫੇ ਚੋਂ ਬਾਬਾ ਜੀ ਬੱਸਾਂ 'ਤੇ ਆਉਂਦੇ ਨੇ ਸਵਾਰ ਕਰ ਭਲਾ ਚੇਹਲਮ ਤੋਂ ਇਲਾਵਾ ਹੁਣ ਤਾਂ ਮਿਸ਼ੀ ਕਰਾਂਦਾ ਹਰ ਕੋਈ ਪੈਦਲ ਆਉਂਦਾ ਅੱਗੇ ਪਿੱਛੇ ਜਿਹੜੇ ਸਵਾਰ ਵਜਨ ਨਾ ਜਾਫਰੀ ਸਾਹਿਬ ਉਹ ਬੱਸਾਂ 'ਤੇ ਆਉਂਦੇ ਨੇ ਥੱਕੇ ਹੋਏ ਸਵਾਰ ਆਉਂਦੇ ਨਿੰਦਰ ਆ ਪੈਂਦੀ ਨੇ ਕਰ ਭਲਾ ਤਾਂ ਬੰਨਾ ਆਵੇ ਨਾ ਆਲਮ ਅਬਾਸ ਡਰਾਈਵਰ ਬੱਸ ਰੋਕ ਕੇ ਆਦੇ ਸਵਾਰੋਂ ਅੱਖੀ ਖੋਲੋ ਕਰ ਭਲਾ ਆ ਗਈ ਹੈ ਇਹ ਵਾ ਸਵਾਰ ਡੱਕ ਸਕਦਨ ਜੋ ਵੱਤ ਹੁੰਦਾ ਕਿ ਇੱਕ ਵਜੇ ਦੀ ਗੱਲ ਵਹੀ ਪਾ ਕੇ ਬੱਸਾਂ ਦੇ ਵਿੱਚ ਚੱਕਰਾਂ ਮਰਦੇ ਨੇ ਸਵਾਰ ਇਹ ਹੈ ਨਾ 1400 ਸਾਲ ਬਾਅਦ ਦੇ ਸਵਾਰ ਉਹ ਆਈ ਸੱਚੀ ਭੈਣ ਬਾਬਾ ਥੋੜ੍ਹਾ ਆਵਾਜ਼ ਹੋਰ ਖੋਲ ਮੈਂ ਲੱਗ ਮੈਂ ਖੋਲ ਮੈਂ ਐਮਾ ਕਰ ਬਲਾ ਆ ਗਈ ਆਦੀ ਬਸ਼ੀਰ ਕੁਆ ਕੋਠਾ ਦੇ ਪਿਛਲੇ ਪਾਸੇ ਵੰਨੇ ਮੈਂ ਦੇਖਦੀ ਹਾਂ ਸੁੱਤੇ ਕਿਵੇਂ ਭੈਣ ਸਦਕੇ ਥੀ ਅਦਨ ਕਬਰੇ ਹੁਸੈਨ ਦਾ ਪਹਿਲਾ ਮੁਜਾਵਰ ਹਦੀਸ ਕਿਸਾ ਦਾ ਰਾਵੀਏ ਰਿਸਾਲਤ ਇਮਾਮ ਦਾ ਮੋਤਬਰ ਸਾਹਬੀਏ ਜਨਾਬ ਜਾਬਿਰ ਬਨ ਅਬਦੁੱਲਾ ਅਨਸਾਰੀ ਇਲਜ਼ਾਮ ਸ਼ੀਆ ਸਾਹਬਾ ਕੋ ਨਹੀਂ ਮੰਨਦੇ ਇਹ ਸਾਹਬੀ ਬਾਬਾ ਤੇ ਕੋ ਸਾਹਬੀ ਆਂਦੇ ਨਾ ਨਹੀਂ ਆਂਦੇ ਇਹ ਉਹ ਸਾਹਬੀ ਕਰਬਲਾ ਜੈ ਲੈ ਆਏ ਜਿਹੜੀ ਕਬਰ ਵਾਲੇ ਦੇ ਨਾਲ ਬੰਦੇ ਉਹਦੇ ਨਾਲ ਗੱਲਾਂ ਕਰਦੇ ਬਾਬਾ ਇਹ ਸਕੂਨਤ ਛੋੜ ਦਿੱਤੀ ਆਈ ਮਦੀਨੇ ਦੀ ਜਮਨ ਰਾਂਦਾ ਕਦਾਂ ਕਦਾਂ ਰੋਦੇ ਰਸੂਲ ਤੇ ਆਵਿਆ ਬੁਸ ਦੇ ਕੇ ਤਾਂ ਜਿਹੜੇ ਦੀ ਦੀ ਝਿਣਕਾਂ ਝਲ ਕੇ ਵੱਲੀਏ ਤੇਰਾ ਸ਼ਹਿਰ ਚੰਗਾ ਨਹੀਂ ਲੱਗਦਾ ਵਾਹ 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 ਸਦਕੇ ਥੀ ਪਵਾਂ ਇਹ ਸਾਹਬੀ ਰਸੂਲ ਦਾ ਮੈਂ ਸਾਹਬੀ ਦਾ ਤਾਰਫ ਕਰਾਈ ਵੀ ਨਾ ਜਨਾਬੇ ਬਿਲਾਲ ਰਸੂਲ ਦਾ ਮੁਅੱਜ਼ਿਨ ਇਹ ਹਾਵੀ ਆਸ਼ਿਕ ਰਸੂਲ ਤੇਰਾ ਰਿਸਾਲਤ ਮਾ ਵਿਸਾਲ ਫਰਮਾਇਆ ਬੁਰਕਾ ਕੀਤਾ ਦੁਨੀਆ ਛੋੜੀ ਆਪਣੇ ਅਸਲੀ ਵਤਨ ਤੇ ਗਾਈ ਮਦੀਨਾ ਛੋੜ ਲਿੱਤਾ ਜੰਗਲਾਂ ਚ ਰੋਂਦਾ ਕੌਣ ਜਨਾਬੇ ਬਿਲਾਲ ਹਿਕੜੀ ਅੱਖ ਨੇ ਜੋ ਬਿਲਾਲ ਆਇਆ ਵਧੇ ਕਿ ਪਤਾ ਲੱਗਾ ਮੁਹੰਮਦ ਦੀ ਜ਼ਖਮੀ ਦੀ ਆਦੀ ਹਸਨੈਨ ਵੰਨੋ ਮੇਰੇ ਚਾਚੇ ਕੋ ਮੇਰੇ ਬੂਹੇ ਤੇ ਸਾਜਾ ਸੁਣ ਸਾਹਬੀ ਦੀ ਇੱਜ਼ਤ ਬਤੂਲ ਪਈ ਲੈਂਦੀ ਹੈ ਬਤੂਲ ਬੂਹੇ ਤੇ ਆਇਆ ਬੈਠੇ ਸੈਣ ਹੁਕਮ ਬੀਬੀ ਆਦੀ ਅੱਜ ਅਜ਼ਾਨ ਸੁਣਾ ਬਿਲਾਲ ਦਾ ਤੇਰਾ ਹੁਕਮ ਹੈ ਵਹਿੰਦਾ ਹਾਂ ਮਤ ਮੈਂ ਮਰ ਵਾਂ ਅੱਗੇ ਮੈਂ ਅਜ਼ਾਨ ਦੇਂਦਾ ਮੀ ਜੇ ਅਜ਼ਾਨ ਮੁਕੇਂਦਾ ਮੀ ਨਮਾਜ਼ ਤੇਰਾ ਪਿਓ ਪੜੇਂਦਾ ਹੀ ਹੁਣ ਮੈਂ ਕੋਈ ਦਿਸਦਾ ਨਹੀਂ ਬੀਬੀ ਆਦੀ ਮੇਰਾ ਹੁਕਮ ਹੈ ਅਜ਼ਾਨ ਰੇ ਜਿਹੜਾ ਇਹਨਾਂ ਲਫ਼ਜ਼ਾਂ ਤੇ ਪਹੁੰਚਿਆ ਨਾ ਅਸ਼ਹਦੁ ਅੰਨਾ ਮੁਹੰਮਦ ਰਸੂਲ ਅੱਲਾ ਮੈਂ ਕੋ ਮਜਲਿਸ ਦੀ ਇੱਜ਼ਤ ਦੀ ਕਸਮ ਹੈ ਫਿਜ਼ਾ ਭਜਦੀ ਆਦੀ ਹਸਨੈਨ ਮੰਨੋ ਨਾਨੇ ਕੋ ਆਖੋ ਬਸ ਕਰਨਾ ਤਾਂ ਮਾਂ ਮਰ ਵੈਸਲੇ ਹਾਏ ਜਨਾਬ ਜਾਬਿਰ ਇਬਨ ਅਬਦੁੱਲਾ ਅਨਸਾਰੀ ਇਹਦੀ ਡਿਊਟੀ ਗਾਜ਼ੀ ਅਬਾਸ ਲਈ ਹੈ ਤਰਾਇ ਮਹਮਲ ਲਿਟਨੇ ਸੋਟੀਆਂ ਤੇ ਟੁੱਟਦਾ ਹੀ ਬਾਬਾ ਬਿਨਾ ਹੀ ਕਮਜ਼ੋਰ ਮੁਸਾਫਰਾਂ ਮੇਰਾ ਸਲਾਮ ਬਸ਼ੀਰ ਦੇ ਬੋਲਣ ਤੋਂ ਪਹਿਲੇ ਅਲੀ ਜ਼ੈਨ ਅਲਾਬਦੀਨ ਕੱਦ ਸਿੱਧਾ ਕਰਕੇ ਆਦਾ ਨਾਨਾ ਸਾਡਾ ਹੀ ਸਲਾਮ ਤੂੰ ਚੁੱਪ ਕਰ ਗਏ ਸੋਟੀਆਂ ਸੱਟੀਆਂ ਨੇ ਬੜੀ ਤਵੱਜੋ ਨਾਲ ਬਾਬਾ ਜੀ ਦਿੱਠਸ ਆਦਾ ਮੁਸਾਫਰ ਤੇਰੀ ਮੇਰੀ ਉਮਰ ਬਰਾਬਰ ਨਹੀਂ ਤਕਰੀਬਨ ਤੂੰ ਮੈਂ ਕੋ ਨਾਨਾ ਕਿਉਂ ਵਧਾ ਸਦੇ ਨੇ ਵਾਹ ਵਾਹ ਰੋਨਾ ਕਰ ਜਨਾਬ ਸਜਾਦ ਆ ਦਿਨ ਉਮਰ ਬਰਾਬਰ ਹੁੰਦੀ ਰਹਿੰਦੀ ਇਹ ਰਿਸ਼ਤੇ ਨਹੀਂ ਬਦਲਦੇ ਲੱਗਦਾ ਜੋ ਨਾਨਾ ਜਨਾਬ ਸਜਾਦ ਆ ਦਿਨ ਕਿਵੇਂ ਆਏ ਅੱਜ ਤੁਹਾਡੀ ਮੰਜ਼ਲ ਪੁੱਛਣੀ ਮੁਸਾਫਰੀ ਵੇ ਉਹ ਰਸਤਾ ਵੇ ਨਾਨਾ ਤੇ ਇਹ ਰਸਤਾ ਦੇ ਰਸਤਾ ਨਹੀਂ ਤੇ ਜੰਨਤ
جنگل کو جنت کائیں بنایا تھے بتول دے پترا اگر تسیں بھی سوار اٹھ بلاؤ پردہ دار لہاؤ میں اگو ٹردا تسیں پچھو ٹرو جی مزار تے آدیو گھن جلدا ماتم کرنا میں نال کریں غریباں دی غربت تے روندے ہو سامنے باو ذاکر بننا غریبی سنے نا جڑے زندگی چ نہیں رونا بندہ میرو دیکھے جناب جابرا تے پیاسے ہو تو پانی گھنانا نا سیدادہ اللہ گواہے جناب سجاد دی رات بد گئے نانا ہی نگری دے رواج بدل گئے مسافر کیڑے رواج سال تھی میں اتوں گی اتنا ترے ترے جو لوگ پانی نہ پی مسافر پچھلے سارے رواج بدل گئے نویں حکم نویاں شائیاں ہائے جابر تو کنڈ کی اس ماں دے محمل دے پاسے دیکھا تے پیدل ٹرن دا حکم ہی تو چپ کر گئے محمل ہی تڑپی آدھی ہائے اتھا ہی پیدل پوچھ دیکھتے ہیں دا حکم ہے نانا پاک پردادار پہ پوچھ دن پیدل ٹرن دا حکم جناب دے آدھے میری جرات ہے نگری دی وارسان دے شین شاہن دے باد شاہن دے جناب سجادہ دے ناو چین دے لکھ دفع چاہاں میرا ہاں ٹھر دے بسم اللہ الرحمن الرحیم بادشاہ حسین ابن علی میرے دیکھو بچے یہ بادشاہ حسین دا حکم ہے جابر آدھا نا وہ تو کہیں کو کچھ ہی نہیں آتی جناب سجاد آدھا سچ پی آدھے کہیں کو کچھ آکھ آتے بزارہ جرو لیا اچھا بادشاہ حسین دا حکم جو نہیں کہیں دے بھائی الطاف بھائی گوھر جناب جابر کھڑن بین الحرمین جی ایک بادشاہ اتھا ہے پانچ ایکڑ دے فاصلے تے بیا شہنشاہ اتھا جابر اتھا ٹھڈا صاحب برکا دے انہاں دی فوج دا جرنل ہے اے سکا بھرا سڈ ویندا نوکر ہے نہ اسی سرکار عباس ابن علی وضاحت نال نہیں پڑھ رہی ہیں ڈو بند پڑھنے یہ حکم دتا نے جہاں لے غازی دا نام چاہیے جیڑے دی پردہ دار ہے حکل مار کے دی زندگی ہوئی ایک دفعہ نہ بادشاہ سنی شیعہ بیٹھی ہو یارہ دفعہ نا چیس یارہ دفعہ مسومہ دے ماشکی دا حکم ہے آلیہ دے مان دا حکم ہے کمر بنی حاشم دا حکم ہے حسین دے علمدار دا حکم ہے ہر کہیں سنے دھیاں لے تریجے محمل جی میں غازی دیاں اپنیاں دھیاں سنے نا بابا جی میں کہیں نہیں سنے محمل دے وچ اٹھی کھڑی ہیں کھڑے ہوئے محمل جی ماں دے مونڈے تے ہاتھ رکھیا دینے تے سہنی ہیں دھیان دے پردے ہوں نہیں بابا تھوڑا باز بتا بھائی ڈوب بند پڑو سہنی ہیں ہاں یار سونی ہے بیٹھے کریں دے ڈوب بند ہی سنو لکھ دفعہ چلو تو آ جائیں تو میں سونا کر کے آ کر ایک سینی دوجا بھیڑی تیجا سردار دھیاں سارے نوکری دعوے علی زین العابدین کو کوٹ بہاوے ہائے اما صلی حکومت بابا ناراض ہوئے ہائے میری مرشدادی دی نہ میری دھیوں باہر نہیں کرنی میں بھی لاسا بی بی آدی صرف لاسا نہیں لائق ترسا میرے بھرا دا پہلا حکم ہے ہائے میری دھیاں تھوڑا صبر کرو میں تارے باب نال گلا کرنی ہے بسم اللہ جلدی کرو میری مرشدادی بابا بیٹھے محمل چن غازی دی مزار دے پاس دے کیا دی بیٹھی غازی دور دیا وس دیا بھیڑی تے تیرا راز بھرا نہیں تھی لے جے بھیڑا وے ملکی ادوی جو نہیں ترن دے حکم
ਥੋੜਾ ਮੈਂ ਖੋਰ ਖੋਲੋ ਬਾਬਾ ਡੂ ਬੰਦ ਪੜਨਾ ਸੋਜੇ ਨਵਾਜ਼ ਹੀ ਖੋਲੋ ਹੇਰਾ ਵੇ ਮਲਕੀਅਤ ਵਿੱਚ ਨਹੀਂ ਤੁਰਨ ਦੇ ਹੁਕਮ ਮਿਹਰਬਾਨੀ ਮਿਹਰਬਾਨ ਮੈਂ ਸਦਕੇ ਬੀਬੀਆਂ ਦੀਆਂ ਤੇ ਸ਼ਾਲਾ ਰਾਣੀ ਹੁਕਮ ਮੰਨੀਦੇ ਮੈਂ ਖੁਸ਼ਾਮ ਦੇ ਲੋਗਾ ਦੱਸ ਛੋੜਾ ਕਿਵੇਂ ਫਾਇਦਾ ਸਫਰ ਛੋੜਾ ਕਿਵੇਂ ਪੈਦਲ ਸਫਰ ਭਾਈ ਮੈਨੂੰ ਦੇਖੇ ਜਵਾਨੀ ਹੋ ਗਈ ਯਾਰ ਬੜੀ ਸੋਹਣੀ ਸਫੇ ਅੱਲਾ ਵਿੱਚੀ ਹੋਈ ਹੈ ਸ਼ਾਮ ਦੇ ਲੋਕ ਦੱਸ ਛੋੜਾ ਕਿਵੇਂ ਪੈਦਲ ਸਫਰ ਚਲੋ ਇੱਕ ਮੈਂ ਵੀ ਇਹ ਕਰ ਦਿਓ ਬਾਬਾ ਸੈਯਦਾ ਦੇ ਨਾਨਾ ਬਹੁਤ ਤੁਰੀਆਂ ਦੀ ਆਈ ਇਹ ਉੱਥਾਂ ਤੁਰੀਏ ਜਿੱਥਾਂ ਤੁਰਨ ਦਾ ਰਾਹ ਨਹੀਂ ਲੱਭਦਾ ਇਹ ਉੱਥਾਂ ਤੁਰੀਏ ਮਿਹਰਬਾਨੀ ਕਰ ਇੱਥਾਂ ਨਾ ਟੁੜਾ ਮੁਸਾਫਿਰ ਕਿੱਥਾਂ ਕਿੱਥਾਂ ਟੁੜੀ ਗਰੀਬਾਂ ਦੇ ਕੂਫਾ ਅਸਕਲਾਨ ਦਮਿਸ਼ਕ ਸ਼ਾਮ ਆਦੇ ਮੁਸਾਫਿਰ ਆਏ ਸ਼ਾਮ ਤੁਰ ਸਕਦੀ ਏ ਇਹ ਪੰਦ ਕੋਈ ਸ਼ਾਮ ਤੋਂ ਔਖਾ ਹੈ ਮੇਰੇ ਇਮਾਮ ਦੀਆਂ ਹੰਝੂ ਵੱਧ ਗਈਆਂ ਰੋਕਿਆ ਦੇਖਣ ਤੂੰ ਸ਼ਾਮ ਦੇ ਪੰਦ ਤੂੰ ਔਖਾ ਨਹੀਂ ਪੰਦ ਕਰ ਬਲਦੇ ਸਹਰਾ ਪਰ ਦਿਲ ਨਹੀਂ ਆਹਦਾ ਈ ਨਗਰੀ ਵਿੱਚ ਤੁਰੇ ਆਲੀਆ ਫੇਰ ਯਾਰ ਇਹਦੇ ਸੋਹਣੇ ਰੋਂਦੇ ਹੋ ਦਿਲ ਨਹੀਂ ਆਹਦਾ ਈ ਨਗਰੀ ਵਿੱਚ ਤੁਰੇ ਆਲੀਆ ਫੇਰ ਚਲੋ ਇੱਕ ਬੰਦ ਵੀ ਇਹੀ ਪੜੋ ਬਿਸਮਿਲ੍ਲਾ ਨਿਆਜ਼ੇ ਹੁਸੈਨ ਬਾਬਾ ਮਹਾਰੀ ਜੀ ਆਖੀ ਮਹਾਰੀ ਮਹਾਰੀ ਤੇਰੀ ਇਜਾਜ਼ਤ ਹੋਵੇ ਮੈਂ ਫਿਰਾਵਾਂ ਨਾਲ ਕੋਈ ਹੁਜਦੀਆਂ ਕਰਨੀਆਂ ਬਾਬਾ ਜੀ ਭੈਣੀ ਜਦੋਂ ਨਹੀਂ ਹੁਜਦੀ ਕੋਈ ਗੱਲ ਕਰੇ ਸਨ ਫਿਰਾਵਾਂ ਨਾਲ ਸੈਯਦਾ ਦੇ ਅੰਮਾ ਤੁਸਾਂ ਆਪ ਮਾਲਿਕ ਹੋ ਤੁਸਾਂ ਜਾਣੋ ਤੇ ਤੁਹਾਡੇ ਫਿਰਾ ਜਾਣਾ ਬੀਬੀ ਆਦੀ ਤੇਰੀ ਇਜਾਜ਼ਤ ਹੈ ਤੁਹਾਡਾ ਬਿਲਕੁਲ ਅੱਖ ਅਗਰ ਮੈਂ ਨਲਹਾ ਤਾਂ ਵੱਲ ਤੈ ਮੇਰੀ ਗੱਲ ਸਮਝੀ ਕੋਈ ਨਾ ਨਾ ਮਾਂ ਪਈਆ ਦੀ ਅਗਰ ਮੈਂ ਮਾਂ ਵੱਲ ਤੂੰ ਨੱਲਾ ਤਾਂ ਵੱਲ ਜਾਬਿਰ ਹੱਥ ਬਣ ਕੇ ਦੇ ਵੱਲ ਤਾਰਫ ਕਰਾਏ ਕੋਈ ਅਖਬਾਰ ਦੇ ਪਾਲਣ ਵਾਲੀ ਮਾਏ ਇਹ ਜੋ ਨਹੀਂ ਲਾਹਦੀ ਇਹ ਕੋਈ ਬੀਬੀ ਹੈ ਬੀਬੀ ਆਦੀ ਨਾ ਲਾਹਦੀ ਕਿ ਹੋਇਆ ਮੈਂ ਉਜੜ ਕੇ ਵੱਲ ਲਈ
ਜਾਂਦੇ ਨਾ ਦੇ ਰੋ ਪਿਆ ਲਿਖਣਾ ਜਦੋਂ ਵਸਦੀਆਂ ਮੇਰੇ ਦਰ ਦਾ ਦਰਬਾਨ ਆਈ ਵਾਹ ਵਾਹ ਹਾਏ ਆਖੋ ਉਸ ਉਂਗਲੀਆਂ ਨੱਪ ਕੇ ਟੁਰਾਉਣੀ ਮੈਂ ਸਿਖਾਏ ਆਖੋ ਉਸ ਬਾਬਾ ਜਾਬਿਰ ਕੋਈ ਗੱਲ ਨਹੀਂ ਕੀਤੀ ਸੋਟੀਆਂ ਤੇ ਟੁਰਦਾ ਬਾਬਾ ਜੀ ਉੱਠਦਾ ਵਾ ਆਉਂਦਾ ਕਬਰ ਅੱਬਾਸ ਤੇ ਪਵਾਉਂਦੀ ਆ ਕੇ ਜਣੇ ਕਬਰ ਕੁਹਾਨਾ ਲਾ ਕੇ ਆਉਂਦਾ ਤੇਰੀ ਸਰਹੱਦ ਤੇ ਇੱਕ ਕਾਫਲਾ ਆਇਆ ਕਾਹੇ ਮੁਲਕ ਦੀ ਕੈਦ ਗੁਜ਼ਾਰੇ ਇਨ ਸਰ ਖੱਜੇ ਮਸਤੂਰਾਂ ਦੇ ਰਾਤ ਰੋਂਦਾ ਹੀ ਕਬੀ ਮੈਨੂੰ ਰੱਖਿਆ ਲਾ ਵਾਸਤੇ ਥੋੜਾ ਮੈਂ ਖੋਲੇ ਬਾਬਾ ਹਿਨ ਸਰ ਕੱਜੇ ਮਸਤੂਰਾਂ ਦੇ ਰਾਤ ਰੋਂਦਾਈ ਹੀ ਕਬੀ ਯਾਰੇ ਦੇ ਸੋਹਣੇ ਰੋਂਦੇ ਹੋ ਵਾਹ ਵਾਹ ਵਤ ਪੜਾ ਪੂਰ ਦੇ ਛੋਟੇ ਬਾਲਾ ਦਿਲ ਸਾਡਾ ਗਾਵੀ ਰਿਸ਼ਤਾ ਪੂਰ ਦੇ ਛੋਟੇ ਬਾਲਾ ਦਿਲ ਸਾਡਾ ਗਾਵੀ ਰਿਸ਼ਤਾ ਚਲੋ ਇੱਕ ਬੰਦ ਮੈਂ ਵੀ ਪੜ ਵੰਨਾ ਤ੍ਰਾਏ ਮਹਮਲ ਬਹਾਰੀ ਜ਼ਈਫੇ ਅੱਖੀ ਚੂ ਰਥ ਵਜਾ ਰੋਂਦਾ ਏ ਸਲਾਰ ਕਾਫਲਾ ਮਰਦ ਨਹੀਂ ਇੱਕ ਬੀਬੀ ਏ ਜਿਹੜੀ ਲਾਹਦੀ ਨਹੀਂ ਆਦੀ ਦੇ ਨਾਂ ਦੇ ਰੋਪ ਨਾ ਲਿਖਾ ਜਦੋਂ ਵਸਦੀਆਂ ਮੇਰੇ ਦਰ ਦਾ ਦਰਬਾਨ ਤੂੰ ਚੁੱਪ ਕਰ ਗਈ ਅਲਮਾਹੌਲ ਦੀ ਮਜ਼ਾਰ ਹਲ ਗਈ ਆਦਾ ਨਾ ਨਾ ਪੱਕਾ ਕਰ ਮਤਾਖਬਰ ਦੀ ਮਾਂ ਵੱਲ ਨਹੀਂ ਹੋਵੇ ਜਾ ਬੇਰਾ ਤੇ ਕਿਵੇਂ ਪਤਾ ਲੱਗ ਸੀ ਗਾਜ਼ੀ ਆਦੇ ਲਗਾ ਮੈਨੂੰ ਦੇ ਮਹਮਲ ਦੋ ਕੰਡ ਚੱਕਰ ਹੈ ਬਾਬਾ ਇੱਜ਼ਤਦਾਰਾਂ ਕੋ ਪਤਾ ਹੁੰਦਾ ਜੋ ਇੱਜ਼ਤਦਾਰ ਦੀ ਇੱਜ਼ਤ ਕਿਆ ਹੈ ਕਿ ਗਾਜ਼ੀ ਜਾਣਦਾ ਨਾ ਇੱਜ਼ਤ ਮਹਮਲ ਤੋਂ ਕੰਡ ਕਰੇ ਕੰਡ ਪਿੱਛੂ ਹੱਥ ਚੱਬਨੇ ਜਿਹੜਾ ਰੱਥ ਰੋਂਦਾ ਵਧੇ ਉਹ ਕੁਆ ਕੀ ਬੀਬੀ ਦਾ ਨਾ ਕੇ ਹਾਏ ਵਾਹ ਵਾਹ ਸਾਦਾ ਉਹਦਾ ਮਜਮਾ ਜਾ ਬੇਰਾਏ ਕੰਡ ਪਿੱਛੂ ਹੱਥ ਬਣ ਗਿਆ ਤਾਂ ਖੜੇ ਮੁਸਾਫਿਰੀ ਮੁਅਜ਼ਮਾ ਦਾ ਨਾਂ ਮੇਰੇ ਸਰਦਾਰ ਪੈ ਪੁੱਛਦੇ ਤੁਸਾਂ ਚੁੱਪ ਕਰ ਗਏ ਹੋ ਗਰੀਬ ਦੀ ਰੱਥ ਵੱਜ ਗਈ ਆ ਤੇ ਅੰਮਾ ਉਜੜ ਗਈਏ ਪੇਕੇ ਨਾ ਪੈ ਪੁੱਛਦੇ ਨੀ ਅਕਲ ਮਾਰ ਗਿਆ ਦੀ ਕੁਆਖਨਾ ਥੱਡਾ ਹੈ ਜਦਾਂ ਬਿਰਾ ਹੈ ਜਦਾਂ ਦੇ ਕੁਸ ਬੈਨ ਲੋਕ ਮੈਂ ਕੋ ਮਰਜ਼ੀ ਦੇ ਨਾ ਵਦਾ ਸੜੇ ਲੈ ਕਈ ਨਮਾਜ਼ੀ ਦੀ ਭੈਣ ਵਦੇ ਸੜੇ ਲੈ ਕਈ ਮੈਲੇ ਬੁਰਖੀ ਆਲੀ ਅੱਜ ਕੱਲ ਮੇਰਾ ਨਾਂ ਹੈ ਉਮਰ ਮਸਾ ਹੈ ਚੁੱਪ ਕਰ ਗਏ ਹੋ ਯਾਰ ਜਾਬਿਰ ਵੱਲ ਕਬਰ ਤੇ ਟੱਕਰ ਮਾਰ ਕਿਆ ਦੇ ਬੀਬੀ ਅਧੀ ਮੇਰਾ ਨਾਂ ਉਮਰ ਮਸਾ ਹੈ ਤੂੰ ਚੁੱਪ ਕਰ ਗਏ ਗਾਜ਼ੀ ਦੀ ਮਜ਼ਾਰ ਹਲ ਗਈ ਆ ਦੇ ਨਾਨਾ ਜੋ ਕਰੋ ਕਹੇ ਉਹਦੇ ਪੁੱਤਰ ਦੀ ਨਗਰੀ ਲਗਾਵਨ ਮੇਰੀ ਤਰਫ ਹੱਥ ਵਨ ਮਨੁ ਕੁਆਖ ਮਾਰ ਦੀ ਇੱਜ਼ਤ ਵਾਸਤੇ ਹੀ ਨਾ ਲਾਵੇਂ ਆਪਣੀ ਸਵਾਰੀਆਂ ਲੋਠ ਮੇਰੀ ਕਬਰ ਤੇ ਆ ਬਲਾ ਮੈਂ ਕਬਰ ਚ ਬਹਿਰਾਂਗਾ ਮੈਂ ਆਪ ਲਹਿਲਾ ਨੌਕਰ ਪਿਆ ਪੁੱਛਦਾ ਹੀ ਤੇਰਾ ਪੇਕਾ ਨਾਮ ਤਾਂ ਆਲੀ ਆਈ ਮੈਂ ਕੋਈ ਦੱਸ ਬਿਲਤੀ ਮਾਂ ਮੈਂ ਕਿਆ ਸਾਵਰਾਂ ਦੀ ਜ
जागीर भी झूठी आई उमर मसाब ना थक पे हो यार जी